वाह खालसा वाह फतेह। अज मंजी साहब दरबार साहब कथा की ज्ञानी किशन सिंह जी ने बहुत ही सोहनी कथा करते ने। ज्ञानी जी की जिनी शलाह की जाए थोड़ी है। उन्होंने कथा च एक गल कही है कि साडे संसार विच जिहड़ियां विकार वाली वृत्तियां ने वह वधदियां जा रही ने। जिन्ने जिन्ने असीं विकार करांगे ਉਹ ਅਸੀਂ ਜਮਾਂ ਦੀ ਫਾਈ ਸਾਡੇ ਨੇੜੇ ਉੱਤੇ ਜਾਏਗੀ ਅਤੇ ਵਿਕਾਰ ਕਰਨ ਲੱਗਿਆਂ ਅਸੀਂ ਸੋਚਦੇ ਨਹੀਂ। ਤੋ ਇੱਕ ਗੁਰਬਾਣੀ ਦੀ ਪੰਕਤੀ ਹੈ, ਬੁਰੇ ਕਾਮ ਕੋਟ ਖਲੋਇਆ ਨਾ ਕੀ ਬੇਲਾ ਪੈ ਪੈ ਸੋਇਆ। ਸੋ ਜਦ ਤੱਕ ਅਸੀਂ ਅੰਮ੍ਰਿਤ ਵੇਲੇ ਸੰਭਾਲ ਨਹੀਂ ਕਰਦੇ, ਜਦ ਤੱਕ ਅਸੀਂ ਨਿਤਨੇਮੀ ਨਹੀਂ ਹੁੰਦੇ, ਜਦ ਤੱਕ ਅਸੀਂ ਸਿਮਰਨ ਵਿਆਸੀ ਨਹੀਂ ਹੁੰਦੇ, ਜਦ ਤੱਕ ਅਸੀਂ ਦੋ ਟਾਈਮ ਗੁਰੂ ਘਰ ਹਾਜ਼ਰੀ ਨਹੀਂ ਭਰਦੇ, ਔਰ ਇਹ ਸਾਰਾ ਕੁਝ ਕਰਕੇ ਜਦ ਤੱਕ ਸਾਡੇ ਜੀਵਨ ਸੱਚ ਨਹੀਂ ਹੈਗਾ। ਸਾਡੇ ਲਿਬਾਸ ਵੀ ਸੱਚ ਹੋਣਾ ਚਾਹੀਦਾ, ਸਾਡੀ ਤਕਣੀ ਵੀ ਸੱਚ ਹੋਣਾ ਚਾਹੀਦਾ, ਸਾਡੇ ਵਿਹਾਰ ਵੀ ਸੱਚ ਹੋਣਾ ਚਾਹੀਦਾ। ਔਰ ਜਦ ਤੱਕ ਸਾਡੇ ਅੰਦਰ ਦਿਆ ਦ੍ਰਿਸ਼ਟੀ ਨਹੀਂ, ਯਾਨੀ ਅਸੀਂ ਕਿਸੇ ਦੇ ਕੰਮ ਹੀ ਨਹੀਂ ਆਉਂਦੇ, ਤਾਂ ਕੋਈ ਫਾਇਦਾ ਨਹੀਂ ਗੁਰਦੁਆਰੇ ਮੰਦਰ ਮਸਜਿਦ ਗਿਰਜੇ ਜਾਣ ਦਾ। ਅੱਜ ਮੈਂ ਦੇਖੇ ਨੇ ਬਹੁਤ ਸਾਰੇ ਲੋਕ ਗੁਰੂ ਘਰ ਚ ਮੰਦਰ ਚ ਲੱਖਾਂ ਰੁਪਇਆ ਦੇ ਦੇਣਗੇ ਪਰ ਗਰੀਬ ਨੂੰ 10 ਰੁਪਏ ਦੇ ਕੇ ਰਾਜੀ ਨੇ। ਪਰ ਮੈਂ ਕਹਿੰਦਾ ਬਹੁਤਾ ਗਰੀਬਾਂ ਨੂੰ ਜਿਹੜਾ ਦਾਨ ਦਿੰਦੇ ਹੋ ਉਹ ਦੇਖ ਕੇ ਦਿਆ ਕਰੋ, ਕਿਉਂਕਿ ਹਰ ਗਰੀਬ ਦਾਨ ਦੇ ਕਾਬਲ ਨਹੀਂ ਹੈ। ਇਹਨਾਂ ਲੋਕਾਂ ਦੇ ਗਰੋਹ ਬਣੇ ਹੋਏ ਨੇ, ਇਹਨਾਂ ਨੇ ਨਸ਼ੇ ਕਰਨੇ ਹੁੰਦੇ ਨੇ, ਮੁਰਗੇ ਪਾੜਨੇ ਹੁੰਦੇ ਨੇ, ਅਯਾਸ਼ੀ ਕਰਨੀ ਹੁੰਦੀ ਹੈ। ਤੋ ਜਦੋਂ ਵੀ ਦਾਨ ਦੇਣਾ ਉਸ ਨੂੰ ਦਿਓ ਜੇ ਕੋਈ ਹੈਂਡੀਕੈਪ ਹੈਗਾ। ਗੁਰਬਾਣੀ ਚ ਵੀ ਲਿਖਿਆ ਅਕਲੀ ਸਾਹਿਬ ਸੇਵੀਆ ਅਕਲੀ ਕੀਚੇ ਦਾਨ, ਔਰ ਨਗਦ ਨਾ ਦਿਓ, ਰੋਟੀ ਦੇ ਦਿਓ, ਕੱਪੜੇ ਦੇ ਦਿਓ, ਜੇ ਕੋਈ ਬੇਰੁਜ਼ਗਾਰ ਰੁਜ਼ਗਾਰ ਸੈੱਟ ਕਰ ਦਿਓ, ਕਦੇ ਕਿਸੇ ਨੂੰ ਮੰਗਤਾ ਨਾ ਬਣਾਓ। ਤੋ ਅੱਜ ਤੁਸੀਂ ਕੀ ਕਰੋ, ਕਈ ਲੋਕ ਨਾ ਤੁਹਾਡੇ ਕੋਲ ਮਿੱਠੇ ਬਣ ਕੇ ਉਧਾਰ ਮੰਗਣਗੇ, ਦੂਜੇ ਕੋਲ ਪਰਉਪਕਾਰ ਕੀਤਾ ਤੇ ਉਹ ਤੁਹਾਡੇ ਪੈਸੇ ਮਾਰ ਕੇ ਬਹਿ ਜਾਣਗੇ। ਹੁਣ ਮੈਂ ਇੱਥੇ ਨਾਂ ਨਹੀਂ ਲੈਣਾ, ਗੁਰਦੁਆਰਾ ਐਕਸਟੈਂਸ਼ਨ ਦੇ ਬਾਹਰ ਕੋਈ ਰੇਹੜੀ ਵਾਲੇ ਸਰਦਾਰ ਜੀ ਨੇ ਸਨੈਕਸ ਵਾਲੇ, ਉਹਨਾਂ ਨੇ ਅੱਜ 4 ਮਹੀਨੇ ਬੀਤ ਗਏ ਨੇ, ਮੇਰਾ 1,000 ਰੁਪਏ ਮਾਰਿਆ। ਅੱਜ ਮੈਂ ਪੁਲਿਸ ਲੈ ਕੇ ਉਹਨਾਂ ਕੋਲ ਪੈਸਾ ਬਰਾਮਦ ਕਰਨਾ। ਇੱਕ ਦਰਬਾਰ ਸਾਹਿਬ ਦਾ ਰਾਗੀ ਜੱਥਾ ਉਹ ਸਾਈਡ ਤੇ ਬੈਠਦਾ, ਮੈਨੂੰ ਮਾਈ ਸਿਆ ਬਾਜ਼ਾਰ ਚ ਮਿਲਿਆ ਸੀ ਅੰਮ੍ਰਿਤਸਰ, ਤੇ ਕਹਿਣ ਲੱਗੇ ਅਸੀਂ ਐਕਸਟੈਂਸ਼ਨ ਚ ਆਉਂਦੇ ਹਾਂ, ਤੁਸੀਂ ਬੜੇ ਭਲੇ ਲੋਕ ਹੋ, ਤੇ ਮੈਨੂੰ ਛੋਟੀ ਕੁੜੀ ਤਨਖਾਹ ਨਹੀਂ ਦਿੰਦੀ, ਸਾਡੇ ਕੋਲ ਰੋਟੀ ਨਹੀਂ ਪੱਕਦੀ, ਮੈਂ ਸੁਸਾਈਡ ਕਰ ਲੈਣੀ ਹੈ। ਤੇ ਮੈਂ ਉਹਨਾਂ ਦੀ 3,000 ਮਦਦ ਕਰਤੀ, ਉਹ 3,000 ਅੱਜ ਤੱਕ ਨਹੀਂ ਆਇਆ। ਮੈਂ ਪ੍ਰਧਾਨ ਸ਼੍ਰੋਮਣੀ ਕਮੇਟੀ ਧਾਮੀ ਸਾਹਿਬ ਨੂੰ ਰਿਪੋਰਟ ਕਰਤੀ ਹੈ ਤੇ ਜਲਦੀ ਉਸ ਰਾਗੀ ਜਥੇ ਦੀ ਗ੍ਰਿਫਤਾਰੀ ਕਰਵਾ ਰਿਹਾ। ਕਹਿਣ ਤੋਂ ਭਾਵ ਡੰਡਾ ਪੀਰ ਹੈ ਵਿਗੜਿਆ ਤਿੰਗਿਆਂ ਦਾ, ਜਿਹੜੀਆਂ ਮਾਈਆਂ ਹੱਟੀਆਂ ਕੱਟੀਆਂ ਬੜੀਆਂ ਕਾਰਾਂ ਕੋਲ ਆਖਲ ਹੋ ਜਾਂਦੀਆਂ ਨੇ, ਇਹਨਾਂ ਦੇ ਗਰੋਹ ਬਣੇ ਹੋਏ ਨੇ ਤੇ ਸ਼ੀਸ਼ਾ ਖੜਕਾਉਂਦੀਆਂ ਨੇ। ਤਾਂ ਮਾਈਆਂ ਦੇ ਇੱਕੋ ਸਵਾਲ ਕਰਿਆ ਕਰੋ, ਇਹ ਮਾਈ ਕੀ ਤੇਰੀ ਲੱਤ ਕੱਟੀ ਹੋਈ ਹੈ, ਕੀ ਤੂੰ ਅੱਖੋਂ ਕਾਣੀ ਹੈ, ਜੋ ਕਿ ਮੈਂ ਠੀਕ ਠਾਕ ਉਹਨੂੰ ਕੁਝ ਕੰਮ ਕਰ, ਨਹੀਂ ਤਾਂ ਮੈਂ ਹੁਣੇ ਪੁਲਿਸ ਬੁਲਾਉਣਾ। ਤੇ ਇਹ ਸਾਰੀਆਂ ਮਾਈਆਂ ਤਿੱਤਰ ਬਿੱਤਰ ਕਰਕੇ ਔਰ ਥਾਣੇ ਰਿਪੋਰਟ ਕਰਕੇ ਇਹਨਾਂ ਨੂੰ ਜੇਲ੍ਹ ਕਰਵਾਓ, ਕਿਉਂਕਿ ਜਦ ਤੱਕ ਹੱਡ ਪੈਰ ਕੰਮ ਕਰਦੇ ਨੇ ਕੰਮ ਕਿਉਂ ਨਹੀਂ ਕਰਦੇ। ਐਕਸਟੈਂਸ਼ਨ ਗੁਰਦੁਆਰੇ ਚ ਬਹੁਤ ਸਾਰੀਆਂ ਮਾਈਆਂ ਵੇਖੀਆਂ ਨੇ ਤੇ ਬਾਬਾ ਦੀਪ ਸਿੰਘ ਗੁਰਦੁਆਰੇ ਵੀ, ਜਿਹੜੀਆਂ ਚੰਗੀ ਬੜੀ ਕੋਟੀਆਂ ਤਨਖਾਹ ਲੈਂਦੀਆਂ ਨੇ ਔਰ ਇੱਕ ਪੈਸੇ ਦਾ ਲਿਹਾਜ਼ ਨਹੀਂ ਕਰਦੀਆਂ। ਇਹਨਾਂ ਨਾਸ਼ਤਾ ਵੀ ਗੁਰੂ ਘਰ ਕਰਨਾ, ਲੰਚ ਵੀ ਤੇ ਡਿਨਰ ਵੀ, ਤੇ ਉਹਨਾਂ ਦੀ ਪਾਬੰਦੀ ਲਾਈ ਜਾਏ ਆਪਣੀ ਕਮਾਈ ਚੋਂ ਰੋਟੀ ਖਾਣ, ਤੇ ਆ ਕੇ ਮੱਥਾ ਵੀ ਨਹੀਂ ਟੇਕਦੀਆਂ। ਤੇ ਉਹਦੇ ਵਿੱਚ ਇਹ ਹੈ ਵੀ ਜੇ ਅਸੀਂ ਵੀ ਚਾਹੇ ਗੁਰੂ ਘਰ ਦਾ ਜਿਹੜਾ ਹੁੰਦਾ ਨਾ ਪ੍ਰਸ਼ਾਦਾ ਜਾਂ ਚਾਹ ਪਾਣੀ, ਉਹ ਸਿਰ ਹੁੰਦਾ ਮੂੰਹ ਲਾਉਣ ਵਾਸਤੇ, ਜਿਹੜੇ ਲੋਕ ਪੈਕਿੰਗ ਕਰਾ ਕੇ ਲਾਹੌਰ ਪਾਰਕ ਲਿਜਾਂਦੇ ਨੇ, ਇਹ ਤੇ ਪੂਰੀ ਪਾਬੰਦੀ ਲਾਈ ਜਾਏ, ਕਿਉਂਕਿ ਫਿਟ ਤਨਾ ਕਾ ਜੀਵਿਆ ਤਨਜਨ ਖਾਇਬ ਦਾ ਪੇਟ, ਗੁਰਦੁਆਰੇ ਦੀਆਂ ਰੋਟੀਆਂ 3 ਕੰਮ ਕਰੇਣ, ਹੱਡ ਗਾਲਣ ਬੁੱਧ ਮਾਰਨ ਉਦਮ ਕਰਨ ਦੇਣ। ਸੋ ਅਸੀਂ ਪੂਜਾ ਧਾਨ ਇਕੱਠਾ ਕਰੀ ਜਾ ਰਹੇ, ਸਾਡੇ ਦੀ ਗੁਰਦੁਆਰਾ ਇੱਕ ਢਾਬਾ ਬਣ ਕੇ ਰਹਿ ਗਿਆ, ਅਸੀਂ ਮੱਥਾ ਵੀ ਨਹੀਂ ਟੇਕਦੇ ਜਾਂ ਟੇਕਦੇ ਵੀ ਹਾਂ, ਸਿਰ ਲੰਗਰ ਦੇ ਵੇਲੇ ਪਹੁੰਚਦੇ ਹਾਂ। ਮੈਂ ਕਈ ਵੇਖੇ ਨੇ ਲੁਧਿਆਣੇ ਚ, ਮੈਂ ਨਾਂ ਨਹੀਂ ਲੈਣਾ, ਮੈਂ ਆਪਣੇ ਘਰਦਿਆਂ ਨੂੰ ਦੱਸਦਾ ਹੁੰਦਾ ਵੀ ਇਹ ਕਮੀਨੇ ਲੋਕ ਨੇ, ਚਾਹੇ ਭਾਜੀ ਸੁਖਵੀਰ ਸਿੰਘ ਖੰਨੇੜਾ ਦਾ ਕੀਰਤਨ ਹੋਵੇ, ਭਾਈ ਦਵਿੰਦਰ ਸਿੰਘ ਹਜ਼ਾਰਾਂ ਦਾ ਕੀਰਤਨ ਹੋਵੇ, ਜਾਂ ਕਿਸੇ ਹੋਰ, ਇਹਨਾਂ ਨੇ ਕਮੀਨਿਆਂ ਨੂੰ ਪਹੁੰਚ ਜਾਣਾ, ਬਿਲਕੁਲ ਅਖੀਰ ਤੇ ਮੱਥਾ ਨਹੀਂ ਟੇਕਣਾ। ਬਾਹਰ ਬਹਿ ਕੇ ਨਾ ਮਸ਼ਕਰੀਆਂ ਵੱਢਣਗੇ ਤੇ ਚੰਗੇ ਚੰਗੇ ਘਰਾਂ ਜਿੱਥੇ ਵੈਲ ਐਜੂਕੇਟਡ ਲੋਕ ਨੇ ਤੇ ਉੱਥੇ ਜਨਾਨੀਆਂ ਵੇਖਣ ਜਾਂਦੇ ਨੇ, ਤੇ ਬਾਅਦ ਚ ਖਾ ਕੇ ਲੋਹਾ ਭਰ ਕੇ ਘਰ ਲਿਆਉਂਦੇ ਨੇ। ਇਹ ਜਿਹੜਾ ਗੁਰੂ ਘਰ ਚ ਆਪਾਂ ਸਿਧਾਂਤ ਬਣਾਤਾ ਨਾ, ਹਰ ਕੋਈ ਆਸ ਦਾ ਪਾਬੰਦੀਆਂ ਲਾਣੀਆਂ ਪੈਣਗੀਆਂ। ਇਹ ਸਿਰਫ ਉਹ ਬੰਦਾ ਆਵੇ ਜਿਹਨੇ ਗੁਰੂ ਘਰ ਚ ਕੀਰਤਨ ਕਥਾ ਸੁਣੀ ਏ, ਗੈਰ ਸਿੱਖ ਵੀ ਆ ਸਕਦਾ, ਪਰ ਜਿਹਨੇ ਲੋਹਾ ਪੈਕ ਕਰਨੇ ਨੇ, ਗੁਰੂ ਘਰ ਮਹਿਸੂਸ ਕਰਨਾ, ਉਹਨੂੰ ਕਮਰਾ ਵੀ ਨਾ ਦਿੱਤਾ ਜਾਵੇ, ਚਾਹੇ ਦਰਬਾਰ ਸਾਹਿਬ ਜਾਂ ਕਿਤੇ ਵੀ ਏ। ਇਹ ਲੋਕ ਵਪਾਰੀ ਹੋਟਲਾਂ ਵੀ ਕਿਰਾਏ ਚਾਹੁੰਦੇ ਨੇ, ਅੰਦਰ ਕਮਰੇ ਬਹਿ ਕੇ ਸ਼ਰਾਬਾਂ ਪੀਂਦੇ ਨੇ, ਸ਼ੇਵ ਵੀ ਕਰਦੇ ਨੇ। ਸੋ ਜਿਹੜੇ ਅੰਦੋਲਨ ਚੱਲਦੇ ਨੇ ਦਿੱਲੀ ਚ, ਜੰਤਰ ਮੰਤਰ ਲੰਗਰ ਛਕਣ ਲਈ ਗੁਰੂ ਘਰ ਆ ਜਾਂਦੇ ਨੇ, ਤੇ ਅੰਦੋਲਨ ਵਾਲਿਆਂ ਨੂੰ ਫਿੱਟੇ ਮੂੰਹ ਨਹੀਂ ਕਹਿੰਦੇ,
गुरु घर के भांडे चमच गिलास भी चोरी करके लाए ने। एक्सटेंशन तो मैं रिपोर्ट मिली है कि कुछ लेडीज चोरिया कर दिया। तुम बाथरूम जाओ साबण चोरी करके लाए ने, बाथरूम ताले ला दो, सिर्फ जी संगत गुरु घर आंदी ही जा सकती है, दूजे नहीं जा सकते, पहरेदार सख्त हो जाओ क्योंकि अंदर गुरु घर टिकटा भी रखी जा महाराज बीड़ के पत्रे पत्रे किए जाते हैं। ये शरारती अंसर विचे बैठे हुए ने, सरकार ने छड़े हुए ने, एक गुरु घर साहब अलाउड है, हुण गुरु घर च पहरेदार बन जाओ और फड़ के लम्मे पा, जो गलत बंदा है सही बंदा सत्कार करो। बोले सो निहाल, सत श्री अकाल।